सारे विद्यार्थियों को प्यार भरी सत श्री अकाल। अज बेटा जिहड़ा असी खोर टॉपिक करना है, वैसे तो देखो अपना सिलेबस तो सारा हो ही गया सीगा, पर फिर भी कुछ एक अजिहे टॉपिक हुंदे ने उह ना हमेशा चलते ने अपने पंजाबी लिटरेचर च, भावें तुसी बी ए सिंपल पंजाबी कर रहे हो, भावें ऑनर्स कर रहे हो, तो भावें तुसी एम ए कर रहे हो। कुछ एक टॉपिक जिवें वार हो गई, किस्सा हो गया, तो सूफी पोएट्री हो गई, ये चलते ही चलते ने। इसलिए जो है एक टॉपिक अज मैं किहड़ा तुहाडे लई लिखिया है, उहदा नाम है किस्सा। की हुंदा है किस्सा? मालवे विच, मालवे दा इलाका किहड़ा हैगा? लुधियाणे दा इलाका जिहड़ा है उहनू मालवे दा इलाका कहा जांदा है, लुधियाणा एरिए दे आस पास दा सारा। मालवे विच किस्से नूं चिट्ठा आखदे हन। की आखदे हन? चिट्ठा। अर्थात चिट्ठा साहित्यक भाषा विच किस्सा अखवाउंदा है, मतलब कि चिट्ठे नूं जदों तुसीं साहित्यक लैंग्वेज च, लिटरेचर दी लैंग्वेज च, इहनूं जो है किस्सा कहा जांदा है। चिट्ठे नूं किस्सा, किस्से नूं चिट्ठा। इस विच आम तौर ते कोई कहानी हुंदी है, परंतु कई किस्से अजिहे भी हन जिन्हां विच कोई कहानी नहीं हुंदी। ठीक है ना, आम तौर ते इहनां विच प्रेम प्यार वालियां कहानियां हुंदियां ने, अध्यात्मिक भी हुंदे ने किस्से, आपां पहलां भी गल कीती हुई है। ते कुछ एक किस्से हुंदे ने, जिवें एक विद्वान है दया सिंह आरिक आरित, उहदी जिहड़ी किताब है जिंदगी बिला, उहदा जिहड़ा किस्सा है जिंदगी बिलास, इहदे विच जो है कोई कहानी नहीं है। इस करके कोई विरला विरला किस्सा जिहा भी हुंदा है जिहदे विच जो है कोई कहानी नहीं हुंदी। पंजाबी काव्य जगत विच काव्यबद्ध प्रेम कहानी नूं किस्सा आखण दी रीत रही है। पंजाबी काव्य जगत विच, पंजाबी पोएट्री विच काव्यबद्ध, मतलब काव्यबद्ध हुंदा पोएट्री दे तरीके नाल बन्नी हुई रचना, बद मीनस बन्नी हुई, प्रेम कहानी नूं किस्सा आखण दा रिवाज है। परंतु किस्सा प्रीत बिना होर विषयां नूं भी अपना सकदा, मतलब कि ये जरूरी नहीं है किस्से च प्रेम प्यार दी ही गल की जाए, किस्से च जो है अध्यात्मिक गल भी की जा सकती है। पंजाबी किस्सा साहित्य का आरंभ क्योंकि एक प्रीत कहानी हीर दमोदर द्वारा लिखी हीर नाल हुंदा है, पंजाबी च किस्से दा साहित्य दा आरंभ, इस करके जो है एदे नाल प्रीत कहानियां नूं, प्रेम प्यार वालियां कहानियां नूं किस्से नाल जोड़ लिया गया। इस लई असीं किस्से नूं ही प्रीत कहानी आखण लग पए। ठीक है ना, क्योंकि सब तो पहला दमोदर ने हीर रांझे दे किस्से नूं लिखिया, तो प्रेम कहानी सी कि इस करके असी सारे ही किस्सियां नूं इस एदे नाल जोड़ लिया कि एदे च जो है प्रेम कहानियां लिखियां जांदियां ने। किस्सा वह बिरतांतक ते बाहरमुखी काव्य रचना है जो एक लंबी कथा नूं नाटकी ढंग नाल बयान करदा होया, नाटकी ढंग नाल बयान करदा होया ते शब्द चित्रां ते अलंकारां दा आसरा लैंदा होया तोड़ तक निभदा है, मतलब कि लास्ट तक चलदा है। शब्द चित्र बड़े प्यारे खिंचदा है किस्सा, ते नाल अलंकार बहुत वधिया यूज़ किए हुंदे ने राइटर ने, ते कहानी दा नूं जो है इस तरह पेश किया जाता है जिवें असी कोई नाटक वेख रही होइए, साडी अखां दे सामने चलती है सारी दी सारी कहानी जे तुसी किस्सा पढ़दे हो। किसे दे जन्म दे भी उही कारण आखे जा सकते हैं जो साहित्य दे बाकी रूपां दे कारण मन्ने जांदे ने, अर्थात अंदरले दीआं पीड़ां, रीझां आदि दा सोहजमई प्रगटा। मतलब कि कोई भी राइटर जो है लिटरेचर क्यों लिखता है? जदों उहदे अपने अंदर कोई दर्द उठता है, कोई गल कहण नूं उहदा जी करता है, क्योंकि राइटर दे कोल हुनर हुंदा है गल नूं कहण दा। इस लई जो है फिर वह अपने मन दी पड़ास, कह लवांगे असीं उहनूं, अपने मन दीआं गल्लां नूं जो है कलमबद्ध करता है, ते अपने अंदर दी पीड़ नूं, अपनीआं ख्वाहिशां नूं जो है सोहजमई प्रगटा दिंदा। सोहजमई प्रगटा हुंदा कि जिहदे नाल ना दूजे नूं आनंद प्राप्त होए, प्रगटा हुंदा पेशकारी। किस्सियां विच नाटकी अंश भरन लई किस्साकार घटनावां दा परस्पर तालमेल बणाउंदा है, मतलब कि किस्सा जिहड़ा है उहदे विच जो है राइटर घटनावां दा बड़ा सुंदर तालमेल बणाउंदा है। क्यों बणाउंदा है? तां जो उहदे विच जो है नाटकी अंश भरिया जा सके, सानूं इंज लगे कि असी तो सचमुच कोई नाटक वेख रहे हैं।
ਪਾਤਰਾਂ ਦੀ ਵਾਰਤਾਲਾਪ ਨੂੰ ਜਿਉਂਦਾ ਜਾਗਦਾ ਅਤੇ ਸੁਭਾਵਿਕ ਬਣਾਉਂਦਾ ਹੈ। ਹੋਰ ਰਾਈਟਰ ਕੀ ਕਰਦਾ ਹੈਗਾ, ਕਿਉਂਕਿ ਉਹ ਥੋੜ੍ਹੀ ਬਹੁਤ ਆਪਣੀ ਕਲਪਨਾ ਦਾ ਵੀ ਅੰਸ਼ ਉਹਦੇ 'ਚ ਪਾਉਂਦਾ ਹੈ ਅਤੇ ਫਿਰ ਉਹ ਰਾਈਟਰਾਂ ਦੇ ਵਾਰਤਾਲਾਪ ਨੂੰ ਵੀ ਜਿਉਂਦਾ ਜਾਗਦਾ ਬਣਾਉਂਦਾ। ਇੰਝ ਲੱਗਦਾ ਕਿ ਉਹ ਸੱਚਮੁੱਚ ਗੱਲਾਂ ਕਰ ਰਹੇ ਨੇ ਆਪਸ ਵਿੱਚ, ਅਤੇ ਕਾਰਜ ਨੂੰ ਵੀ ਜੋ ਹੈ ਵਧੇਰੇ ਪ੍ਰਭਾਵਸ਼ਾਲੀ ਬਣਾਉਂਦਾ ਹੈ। ਕਿੱਸਾ ਅਰਬੀ ਭਾਸ਼ਾ ਦਾ ਸ਼ਬਦ ਹੈ ਜਿਸ ਦੇ ਅਰਥਨ ਕਥਾ, ਕਹਾਣੀ ਜਾਂ ਗਾਥਾ। ਇਹ ਸ਼ੋਰਟ ਕੁਸ਼ਚਨ 'ਚ ਵੀ ਆ ਜਾਂਦਾ ਹੈ ਓਨਰਸ ਵਾਲੇ ਬੱਚਿਆਂ ਨੂੰ, ਜਿਵੇਂ ਕਿੱਸਾ ਜੋ ਹੈ ਕਿਹੜੀ ਭਾਸ਼ਾ ਦਾ ਸ਼ਬਦ ਹੈ, ਅਰਬੀ ਭਾਸ਼ਾ ਦਾ, ਜਿਹਦਾ ਮਤਲਬ ਕੀ ਹੈ ਕੋਈ ਕਥਾ ਜਾਂ ਕਹਾਣੀ ਜਾਂ ਕੋਈ ਗਾਥਾ। ਇਹ ਪੰਜਾਬੀ ਦਾ ਇੱਕ ਹਰਮਨ ਇੱਕ ਵਿਸ਼ੇਸ਼ ਕਾਵਿ ਰੂਪ ਹੈ ਜੋ ਇੱਕ ਪਾਸੇ ਮਹਾਂਕਾਵਿ ਦੇ ਬਹੁਤ ਸਾਰੇ ਗੁਣਾਂ ਦਾ ਧਾਰਨੀ ਹੁੰਦਾ। ਮਹਾਂਕਾਵਿ ਹੁੰਦਾ ਹੈ ਵੱਡੀ ਪੋਇਟਰੀ, ਮਹਾਂ ਪਲੱਸ ਕਾਵਿ ਬਹੁਤ ਲੰਬੀ ਪੋਇਟਰੀ, ਕਿਉਂਕਿ ਵਾਰਿਸ ਸ਼ਾਹ ਨੇ ਦੇਖੋ ਕਿੱਡੀ ਵੱਡੀ ਉਹਨੇ ਹੀਰ ਲਿਖੀ, ਅਤੇ ਇਸ ਕਰਕੇ ਮਹਾਂਕਾਵਿ ਦੇ ਵੀ ਇਹਦੇ 'ਚ ਗੁਣ ਆ ਜਾਂਦੇ ਨੇ ਕਿੱਸੇ 'ਚ। ਮਹਾਂਕਾਵਿ ਦੇ ਸਾਰੇ ਗੁਣਾਂ ਦਾ ਧਾਰਨੀ ਹੈ, ਅਤੇ ਦੂਜੇ ਪਾਸੇ ਅੰਗਰੇਜ਼ੀ ਦੇ ਰੋਮਾਂਸ ਅਤੇ ਬੈਲੇਡ ਨਾਲ ਵੀ ਮਿਲਦਾ ਜੁਲਦਾ ਹੈ। ਅੰਗਰੇਜ਼ੀ 'ਚ ਜਿਹੜਾ ਰੋਮਾਂਸ ਅਤੇ ਬੈਲੇਡ ਹੁੰਦਾ, ਜਿਹੜਾ ਗੀਤ, ਉਹਦੇ ਨਾਲ ਵੀ ਇਹ ਮਿਲਦੇ ਜੁਲਦਾ ਹੁੰਦਾ ਹੈ ਕਿੱਸਾ, ਕਿਉਂਕਿ ਪੰਜਾਬੀ ਕਿੱਸਾ ਕਾਵਿ ਵਿੱਚ ਇਸ਼ਕੀਆ ਕਿੱਸੇ ਵੀ ਹਨ ਅਤੇ ਵਾਰਾਂ ਵੀ। ਪੰਜਾਬੀ 'ਚ ਜਿਹੜੇ ਕਿੱਸੇ ਨੇ ਨਾ, ਉਹ ਉਹਨਾਂ ਵਿੱਚ ਇਸ਼ਕੀ ਹੁੰਦੇ ਪ੍ਰੇਮ ਪਿਆਰ ਵਾਲੇ ਕਿੱਸੇ ਵੀ ਨੇ, ਅਤੇ ਨਾਲ ਦੇ ਨਾਲ ਜੋ ਹੈ ਉਹਦੇ 'ਚ ਵਾਰਾਂ ਵੀ। ਜਿਵੇਂ ਮਿਰਜ਼ਾ ਸਾਹਿਬਾਂ ਦਾ ਜਿਹੜਾ ਕਿੱਸਾ ਹੈਗਾ ਨਾ, ਪੀਲੂ ਨੇ ਜਿਹੜਾ ਮਿਰਜ਼ਾ ਸਾਹਿਬਾਂ ਦਾ ਕਿੱਸਾ ਲਿਖਿਆ, ਉਹਨੂੰ ਨਾ ਮਿਰਜ਼ੇ ਦੀ ਵਾਰ ਵੀ ਕਹਿ ਲਿਆ ਜਾਂਦਾ ਹੈ। ਕੀ ਕਹਿ ਲਿਆ ਜਾਂਦਾ? ਮਿਰਜ਼ੇ ਦੀ ਵਾਰ। ਪੰਜਾਬੀ ਕਿੱਸਾ ਫਾਰਸੀ ਮਸਨਵੀ ਦੇ ਪ੍ਰਭਾਵ ਵਿੱਚੋਂ ਪੈਦਾ ਹੋਇਆ ਜਾਂ ਇਸਨੂੰ ਭਾਰਤੀ ਮਹਾਂਕਾਵਿ ਨੇ ਜਨਮ ਦਿੱਤਾ? ਹੁਣ ਅਸੀਂ ਜੋ ਹੈ ਕਿੱਸੇ ਦੇ ਜਨਮ ਬਾਰੇ ਗੱਲ ਕਰ ਰਹੇ ਹਾਂ ਕਿ ਕਿੱਸੇ ਦਾ ਜਨਮ ਕਿਵੇਂ ਹੋਇਆ। ਪੰਜਾਬੀ ਕਿੱਸਾ ਫਾਰਸੀ ਮਸਨਵੀ ਦੇ ਪ੍ਰਭਾਵ ਵਿੱਚੋਂ ਪੈਦਾ ਹੋਇਆ ਜਾਂ ਇਸਨੂੰ ਭਾਰਤੀ ਮਹਾਂਕਾਵਿ ਨੇ ਜਨਮ ਦਿੱਤਾ, ਨਿਸ਼ਚੇ ਨਾਲ ਅਤੇ ਨਖੇੜ ਕੇ ਆਖਣਾ ਬੜਾ ਮੁਸ਼ਕਲ ਜਾਪਦਾ ਹੈ। ਮਤਲਬ ਕਿ ਇਹ ਪੂਰੀ ਤਰ੍ਹਾਂ ਕਲੀਅਰ ਨਹੀਂ ਹੈ, ਕਿਉਂਕਿ ਇਸ ਵਿੱਚੋਂ ਕਈ ਪ੍ਰਭਾਵ ਉਗੜਦੇ ਹਨ। ਹਾਂ, ਇਹ ਜ਼ਰੂਰ ਆਖਿਆ ਜਾ ਸਕਦਾ ਹੈ ਕਿ ਪੰਜਾਬੀ ਕਿੱਸੇ ਨੂੰ ਰਾਧਾ ਅਤੇ ਕ੍ਰਿਸ਼ਨ ਦੀ ਕਹਾਣੀ ਤੋਂ ਜ਼ਰੂਰ ਪ੍ਰੇਰਣਾ ਜੋ ਹੈ ਮਿਲੀ ਹੋਵੇਗੀ, ਕਿਉਂਕਿ ਉਹਨਾਂ ਦੀ ਵੀ ਜਿਹੜੀ ਹੈ ਪ੍ਰੇਮ ਕਹਾਣੀ ਸੀਗੀ ਨਾ, ਉਹਦੇ ਤੋਂ ਜ਼ਰੂਰ ਪ੍ਰੇਰਣਾ ਨੂੰ ਮਿਲੀ ਹੈ। ਫਿਰ ਹੈ ਸੱਸੀ ਪੁੰਨੂ ਦੀ ਕਹਾਣੀ ਵੀ ਹੀਰ ਦੇ ਕਿੱਸੇ ਨਾਲੋਂ ਪਹਿਲਾਂ ਅਪਭ੍ਰੰਸ਼ ਸਾਹਿਤ ਵਿੱਚ ਮੌਜੂਦ ਸੀ। ਹੁਣ ਸੱਸੀ ਪੁੰਨੂ ਦੀ ਜਿਹੜੀ ਕਹਾਣੀ ਹੈ, ਅਸੀਂ ਗੱਲ ਕਰਦੇ ਹਾਂ ਨਾ ਕਿ ਪੰਜਾਬੀ ਸਾਹਿਤ 'ਚ ਸਭ ਤੋਂ ਪਹਿਲਾਂ ਕਿੱਸਾ ਕਿਹਨੇ ਲਿਖਿਆ? ਦਮੋਦਰ ਨੇ ਲਿਖਿਆ ਹੀਰ ਰਾਂਝੇ ਦਾ। ਪਰ ਉਸ ਹੀਰ ਰਾਂਝੇ ਦੇ ਕਿੱਸੇ ਤੋਂ ਪਹਿਲਾਂ ਅਪਭ੍ਰੰਸ਼ ਭਾਸ਼ਾ ਵਿੱਚ ਜੋ ਹੈ ਸੱਸੀ ਪੁੰਨੂ ਦਾ ਕਿੱਸਾ ਵੇਖਣ ਨੂੰ ਮਿਲਦਾ ਹੈ। ਯੂਸਫ ਜੁਲੈਖਾਂ, ਸ਼ੀਰੀ ਫਰਹਾਦ, ਲੈਲਾ ਮਜਨੂੰ ਆਦਿ ਪ੍ਰੇਮ ਕਥਾਵਾਂ ਵੀ ਸਿੱਧੀਆਂ ਜਿਹੜੀਆਂ ਨੇ ਫਾਰਸੀ ਵਿੱਚੋਂ ਲਈਆਂ ਗਈਆਂ, ਮਤਲਬ ਇਹ ਸਾਰੀਆਂ ਫਾਰਸੀ 'ਚ ਲਿਖੀਆਂ ਗਈਆਂ ਸੀ ਪਹਿਲਾਂ। ਆਦਰਸ਼ਕ ਪ੍ਰੀਤ, ਆਈਡੀਅਲ ਲਵ ਜਿਹਨੂੰ ਕਿਹਾ ਜਾਂਦਾ ਹੈ, ਆਦਰਸ਼ਕ ਪ੍ਰੀਤ ਕੀ ਹੁੰਦਾ ਹੈ? ਆਈਡੀਅਲ ਲਵ, ਰੋਮਾਂਸ, ਕਰੁਣਾ, ਕਰਤੱਵ ਪਾਲਣ ਲਈ ਵੀਰਤਾ, ਤਿਆਗ ਅਤੇ ਕੁਰਬਾਨੀ, ਵਿਰੋਧੀ ਵਰਗਾਂ ਦੀ ਟੱਕਰ, ਇਹ ਸਾਰੇ ਨਾ ਦੇਖੋ ਕਿੱਸੇ ਦੇ ਤੱਤ ਨੇ ਜਿਹੜੇ ਹੁਣ ਮੈਂ ਇਹਨਾਂ ਨੂੰ ਬੋਲ ਰਹੀ ਹੈਗੀ ਨਾ, ਦੇਖੋ ਇਹਨਾਂ ਨੂੰ ਅੰਡਰਲਾਈਨ ਕਰਕੇ ਦਿਖਾਵਾਂ ਤੁਹਾਨੂੰ। ਆਦਰਸ਼ਕ ਪ੍ਰੀਤ, ਰੋਮਾਂਸ, ਕਰਤੱਵ ਪਾਲਣ ਲਈ ਵੀਰਤਾ, ਤਿਆਗ, ਕੁਰਬਾਨੀ ਅਤੇ ਵਿਰੋਧੀ ਵਰਗਾਂ ਦੀ ਟੱਕਰ, ਮਤਲਬ ਇੱਕ ਨਾਇਕ ਹੁੰਦੇ ਨੇ, ਖਲਨਾਇਕ ਹੁੰਦੇ ਨੇ, ਫਕੀਰੀ, ਭਗਤੀ, ਆਚਰਣ ਦੀ ਦ੍ਰਿੜਤਾ ਆਦਿ ਸੈਂਕੜੇ ਵਿਸ਼ੇ ਹਨ ਜਿਨ੍ਹਾਂ ਨੂੰ ਪੰਜਾਬੀ ਕਿੱਸਾ ਕਾਵਿ ਸਾਹਿਤ ਨੇ ਨਿਭਾਇਆ। ਮਤਲਬ ਕਿ ਇਹਨਾਂ 'ਚੋਂ ਕੋਈ ਵੀ ਵਿਸ਼ਾ ਲੈ ਕੇ ਪੰਜਾਬੀ ਦੇ ਜਿਹੜੇ ਕਿੱਸੇ ਨੇ ਉਹ ਲਿਖੇ ਜਾਂਦੇ ਰਹੇ। ਵੱਖ ਵੱਖ ਛੰਦ ਪੰਜਾਬੀ ਕਿੱਸਾ ਕਾਵਿ ਦੀ ਸ਼ਾਨ ਬਣੇ, ਜਿਨ੍ਹਾਂ ਵਿੱਚੋਂ ਬੈਂਤ ਅਤੇ ਸੱਦ ਜਿਹੜੇ ਨੇ ਉਹ ਦੋ ਪ੍ਰਸਿੱਧ ਛੰਦ ਨੇ। ਬਹੁਤ ਸਾਰੇ ਛੰਦ ਜਿਵੇਂ ਦਮੋਦਰ ਹੈ ਦਵਈਆ ਛੰਦ 'ਚ ਲਿਖਦਾ ਹੈ, ਵਾਰਿਸ਼ਾ ਬੈਂਤ ਛੰਦ 'ਚ ਲਿਖਦਾ ਹੈ, ਠੀਕ ਹੈ ਨਾ। ਐਵੇਂ ਕਰਕੇ ਬਹੁਤ ਸਾਰੇ ਵੱਖ ਵੱਖ ਕਿੱਸੇ ਜਿਹੜੇ ਨੇ ਉਹ ਵੱਖ ਵੱਖ ਛੰਦਾਂ 'ਚ ਲਿਖੇ ਜਾਂਦੇ ਰਹੇ। ਭਾਰਤੀ ਰਸ ਪਰੰਪਰਾ ਦੇ ਲਗਭਗ ਸਾਰੇ ਰਸ ਪੰਜਾਬੀ ਕਿੱਸਿਆਂ ਵਿੱਚ ਮਿਲਦੇ ਨੇ। ਹੁਣ ਜਿਹੜੇ ਬੱਚੇ, ਜੇਕਰ ਤਾਂ ਤੁਸੀਂ ਐੱਮ ਏ ਵਾਲੇ ਬੱਚੇ ਸੁਣ ਰਹੇ ਹੋ ਬੇਟਾ, ਤੁਹਾਨੂੰ ਪਤਾ ਹੈ ਕਿ ਰਸ ਕੀ ਹੁੰਦੇ ਨੇ, ਠੀਕ ਹੈ ਨਾ। ਬਹੁਤ ਸਾਰੇ ਨੌ ਰਸ ਨੇ ਪੰਜਾਬੀ 'ਚ ਜੋ ਹੈ, ਵੈਸੇ ਭਾਰਤੀ ਕਾਵਿ ਸ਼ਾਸਤਰੀ 'ਚ ਹੀ ਨੌ ਰਸ ਨੇ, ਫਿਰ ਅਸੀਂ ਪੰਜਾਬੀ 'ਚ ਵੀ ਉਹਨਾਂ ਨੂੰ ਆਪਾਂ ਐਡ ਕਰ ਲੈਂਦੇ ਹਾਂ। ਜਿਵੇਂ ਭਗਤੀ ਰਸ ਹੁੰਦਾ ਅਧਿਆਤਮਿਕਤਾ ਨਾਲ ਸੰਬੰਧਿਤ, ਅਤੇ ਸ਼ਿੰਗਾਰ ਰਸ ਹੁੰਦਾ ਪ੍ਰੇਮ ਪਿਆਰ ਨਾਲ ਸੰਬੰਧਿਤ, ਕਰੁਣਾ ਰਸ ਹੁੰਦਾ, ਹਾਸ ਰਸ ਹੁੰਦਾ, ਬੀਬਤਸ ਰਸ, ਵੀਰ ਰਸ, ਬਹੁਤ ਸਾਰੇ ਰਸ, ਨੌ ਰਸ ਨੇ ਐਵੇਂ ਕਰਕੇ।
ਅਤੇ ਬਹੁਤ ਸਾਰੇ ਇਸ ਤਰ੍ਹਾਂ ਹੀ ਜਿਹੜੇ ਰਸ ਨੇ ਉਹ ਪੰਜਾਬੀ ਕਿੱਸਾ ਸਾਹਿਤ ਵਿੱਚ ਵੇਖਣ ਨੂੰ ਮਿਲਦੇ ਨੇ। ਪੰਜਾਬੀ ਕਿੱਸਾ ਸਾਹਿਤ ਦਾ ਆਰੰਭ ਦਮੋਦਰ ਦੀ ਹੀਰ ਨਾਲ ਹੁੰਦਾ ਹੈ ਅਤੇ ਪੀਲੂ, ਹਾਫਿਜ਼ ਬਰਖੁਰਦਾਰ, ਅਹਿਮਦ ਯਾਰ ਆਦਿ ਆਰੰਭਕ ਕਾਲ ਦੇ ਕਿੱਸਾਕਾਰ ਹਨ। ਹੁਣ ਸ਼ੁਰੂਆਤੀ ਕਿੱਸਾਕਾਰ ਕਿਹੜੇ ਕਿਹੜੇ ਨੇ? ਪੀਲੂ ਹੈ, ਹਾਫਿਜ਼ ਬਰਖੁਰਦਾਰ, ਅਹਿਮਦ ਯਾਰ। ਅਤੇ ਵਾਰਿਸ ਦੇ ਆਉਣ ਨਾਲ ਪੰਜਾਬੀ ਕਿੱਸੇ ਵਿੱਚ ਨਵਾਂ ਨਿਖਾਰ ਆਉਂਦਾ ਹੈ। ਜਦੋਂ ਵਾਰਿਸ਼ਾ ਕਿੱਸਾ ਲਿਖਦਾ ਹੈ, ਹੀਰ ਰਾਂਝੇ ਦਾ ਕਿੱਸਾ ਲਿਖਦਾ ਹੈ, ਤਾਂ ਪੰਜਾਬੀ ਦੇ ਕਿੱਸਾ ਕਾਵ ਵਿੱਚ ਨਵਾਂ ਨਿਖਾਰ ਆਉਂਦਾ ਹੈ, ਬਣਦਾ ਹੈ। ਮੁਕਬਲ ਅਤੇ ਹਾਮਦ ਵੀ ਵਾਰਿਸ ਦੇ ਸਮਕਾਲੀ ਹਨ। ਹੁਣ ਮੁਕਬਲ ਜੋ ਹੈ, ਮੁਕਬਲ ਨੇ ਵੀ ਹੀਰ ਰਾਂਝੇ ਦਾ ਕਿੱਸਾ ਲਿਖਿਆ ਅਤੇ ਹਾਮਦ ਵੀ ਜੋ ਹੈ ਵਾਰਿਸ ਦਾ ਸਮਕਾਲੀ ਹੈ। ਪਰੰਤੂ ਵਾਰਿਸ ਦੇ ਕਿੱਸੇ ਦੀ ਕਾਵ ਕਲਾ ਅਤੇ ਨਿਪੁੰਨਤਾ ਜੋ ਹੈ ਵੇਖਦੇ ਹੀ ਬਣਦੀ ਹੈ। ਤਾਂ ਹੀ ਜੋ ਹੈ ਵਾਰਿਸ਼ਾਂ ਨੂੰ ਸੂਖਨ ਦਾ ਵਾਰਿਸ ਕਿਹਾ ਜਾਂਦਾ। ਵਾਰਿਸ਼ਾ ਸੂਖਨ ਦਾ ਵਾਰਿਸ, ਨਿੰਦੇ ਕੌਣ ਉਹਨੂੰ, ਨਿੰਦੇ ਕੌਣ ਉਹਨਾਂ ਨੂੰ, ਐਵੇਂ ਕਰਕੇ ਹੈ। ਮਹਾਰਾਜਾ ਰਣਜੀਤ ਸਿੰਘ ਦੇ ਕਾਲ ਵਿੱਚ ਵੀ ਕਈ ਕਿੱਸਾਕਾਰ ਹੋਏ, ਜਿਵੇਂ ਹਾਸ਼ਮ। ਹਾਸ਼ਮ ਨੇ ਸੱਸੀ ਲਿਖੀ ਨਾ, ਹਾਸ਼ਮ ਨੇ ਸੱਸੀ ਕਾ ਦੀ ਆਖੀ, ਘਰ ਘਰ ਵਿੱਚ ਬਿਰਹੋਂ ਜਿਹੜੀ ਹੈ ਉਹ ਮਤਲਬ ਕਿ ਵਿਛੋੜੇ ਦੀ ਗੱਲ ਕਰਦਾ ਉਹ ਸੱਸੀ ਦੇ ਪੁੰਨੂ ਨਾਲ। ਬਿਰਹੋਂ ਦੀ ਲਾਟ ਲਾ ਦਿੱਤੀ ਸੀ ਉਹਨੇ ਘਰ ਘਰ ਵਿੱਚ। ਹਾਸ਼ਮ, ਕਾਦਰ ਯਾਰ, ਅਹਿਮਦ ਯਾਰ, ਇਮਾਮ ਬਖਸ਼ ਆਦਿ ਜਿਹੜੇ ਨੇ ਰਣਜੀਤ ਸਿੰਘ ਕਾਲ ਦੇ ਕਿੱਸਾਕਾਰ ਨੇ। ਇਹਦੇ 'ਚੋਂ ਨਾ ਤੁਹਾਨੂੰ ਪਤਾ ਵੀ ਲੱਗ ਸਕਦਾ ਕਿ ਦੇਖੋ ਸ਼ੁਰੂਆਤੀ ਕਿੱਸਾਕਾਰ ਕਿਹੜੇ ਨੇ, ਠੀਕ ਹੈ ਨਾ। ਦਮੋਦਰ ਸੀ, ਪੀਲੂ ਸੀ, ਹਾਫਿਜ਼ ਬਰਖੁਰਦਾਰ, ਅਹਿਮਦ ਯਾਰ। ਉਹਦੇ ਤੋਂ ਬਾਅਦ ਦੇ ਕਿੱਸਾਕਾਰ ਕਿਹੜੇ ਨੇ? ਵਾਰਿਸ਼ਾ ਹੈ, ਮੁਕਬਲ ਹੈ, ਹਾਮਦ ਹੈ। ਮੇਨ ਮੇਨ ਨੇ ਦੱਸ ਰਹੀ ਹਾਂ ਮੈਂ। ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਕਾਲ ਦੇ ਕਿਹੜੇ ਕਿਹੜੇ ਕਿੱਸਾਕਾਰ ਨੇ? ਹਾਸ਼ਮ, ਕਾਦਰ ਯਾਰ, ਅਹਿਮਦ ਯਾਰ, ਇਮਾਮ ਬਖਸ਼। ਹਾਸ਼ਮ ਦੀ ਸੱਸੀ, ਕਾਦਰ ਯਾਰ ਦਾ ਪੂਰਨ ਭਗਤ ਫਜ਼ਲ ਸ਼ਾਹ ਦੀ ਸੋਹਣੀ ਨੂੰ ਪੰਜਾਬੀ ਸਾਹਿਤ ਵਿੱਚ ਚੋਖੀ ਮਾਨਤਾ ਪ੍ਰਾਪਤ ਹੈ। ਮਤਲਬ ਕਿ ਐਡੇ ਵਧੀਆ ਸਾਰੇ ਇਹ ਕਿੱਸੇ ਨੇ ਕਿ ਇਹਨਾਂ ਨੂੰ ਚੋਖੀ ਮਾਨਤਾ ਪ੍ਰਾਪਤ ਹੈ। ਫਜ਼ਲ ਸ਼ਾਹ, ਕਿਸ਼ਨ ਸਿੰਘ ਆਰਿਫ, ਭਗਵਾਨ ਸਿੰਘ ਆਦਿ ਮਹਾਰਾਜਾ ਰਣਜੀਤ ਸਿੰਘ ਦੇ ਪਿਛਲੇਰੇ ਕਾਲ ਦੇ ਕੁਝ ਕੁ ਪ੍ਰਤੀਨਿਧ ਕਿੱਸਾਕਾਰ ਹਨ। ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਕਾਲ ਤੋਂ ਬਾਅਦ ਦੇ ਕਿੱਸਾਕਾਰ ਨੇ। ਮਹਾਰਾਜਾ ਰਣਜੀਤ ਸਿੰਘ ਕਾਲ ਦੇ ਕਿੱਸਾਕਾਰਾਂ ਵਿੱਚ ਕੇਵਲ ਪਰੰਪਰਾ ਹੀ ਹੈ ਕਿੱਸੇ ਦੀ ਅਤੇ ਮੌਲਿਕਤਾ ਇਹਦੇ 'ਚ ਜੋ ਹੈ ਘੱਟ ਗਈ ਹੈ। ਮਤਲਬ ਕਿ ਇੱਥੇ ਕਹਿਣ ਤੋਂ ਭਾਵ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਜਿਹੜੇ ਕਿੱਸਾਕਾਰ ਨੇ ਨਾ, ਉਹਦੇ ਤੋਂ ਬਾਅਦ ਵਾਲੇ ਜਿਹੜੇ ਕਿੱਸਾਕਾਰ ਨੇ, ਉਹਨਾਂ 'ਚ ਨਾ ਬਸ ਕਿੱਸਾ ਨਾਮ ਦੀ ਕੋਈ ਚੀਜ਼ ਨਹੀਂ ਰਹਿ ਜਾਂਦੀ, ਮੌਲਿਕਤਾ ਦੀ ਘਾਟ ਹੋ ਜਾਂਦੀ ਹੈ। ਮਤਲਬ ਕਿ ਉਹ ਜੋ ਹੈ ਉਹ ਪਰੰਪਰਾ ਖਤਮ ਹੋ ਜਾਂਦੀ ਹੈ ਇਸ ਵੇਲੇ ਤੱਕ, ਜਿਹੜੀ ਪੁਰਾਣੇ ਸਮੇਂ ਤੋਂ ਦਮੋਦਰ ਤੋਂ ਲੈ ਕੇ ਤੁਰੀ ਆ ਰਹੀ ਸੀ ਕਿੱਸਾ ਸਾਹਿਤ ਦੀ। ਪਰੰਪਰਾਗਤ ਕਹਾਣੀ ਲੈ ਕੇ ਕਿੱਸਾਕਾਰ ਆਪਣੀ ਇਖਲਾਕੀ ਭਾਸ਼ਾ ਵਿੱਚ ਬਿਆਨ ਕਰਦੇ ਰਹੇ ਹਨ। ਕੀ ਕਰਦੇ ਨੇ ਉਹ? ਮਤਲਬ ਕਿ ਪਰੰਪਰਾਗਤ ਉਹੀ ਕਹਾਣੀ ਲੈ ਕੇ ਹੀ ਰਾਂਝੇ ਦੀ ਆਪਣੀ ਆਪਣੀ ਲੈਂਗੁਏਜ 'ਚ ਉਹਨੂੰ ਲਿਖੀ ਜਾਂਦੇ ਨੇ। ਇੰਝ ਭਾਸ਼ਾ ਦੇ ਪੱਖ ਤੋਂ ਕਿੱਸਿਆਂ ਵਿੱਚ ਥੋੜ੍ਹੀ ਬਹੁਤ ਭਿੰਨਤਾ ਜ਼ਰੂਰ ਹੈ, ਜਿਵੇਂ ਲੈਂਗੁਏਜ ਤਾਂ ਸਭ ਦੀ ਵੱਖ ਵੱਖ ਹੁੰਦੀ ਹੈ ਨਾ, ਭਾਸ਼ਾ ਦੇ ਪੱਖ ਤੋਂ ਥੋੜ੍ਹੀ ਬਹੁਤ ਭਿੰਨਤਾ ਜ਼ਰੂਰ ਹੈ ਇਸ ਸਮੇਂ ਦੇ ਕਿੱਸਿਆਂ 'ਚ। ਪਰੰਤੂ ਜਿੱਥੇ ਤੱਕ ਕਿੱਸਿਆਂ ਦੇ ਪਲੋਟ, ਪਾਤਰ ਚਿੱਤਰਨ ਦਾ ਸੰਬੰਧ ਹੈ ਅਤੇ ਮੌਲਿਕਤਾ ਦੇ ਪੱਖੋਂ ਜਿਹੜੇ ਨੇ, ਮਤਲਬ ਕਿ ਪਲੋਟ ਦੇ ਹਿਸਾਬ ਨਾਲ ਵੀ, ਪਾਤਰ ਚਿੱਤਰਨ ਦੇ ਜਿਹੜੇ ਕਰੈਕਟਰ ਨੇ ਉਹਨਾਂ ਦੇ ਹਿਸਾਬ ਨਾਲ ਵੀ ਅਤੇ ਮੌਲਿਕਤਾ ਦੇ ਪੱਖੋਂ ਵੀ ਢਿੱਲੇ ਨੇ ਸਾਰੇ ਦੇ ਸਾਰੇ ਕਿੱਸੇ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਵਾਲੇ ਸਾਰੇ ਕਿੱਸੇ। ਆਧੁਨਿਕ ਕਾਲ ਵਿੱਚ ਕਿੱਸਾ ਕਾਵਿ ਦੀ ਪਰੰਪਰਾ ਲਗਭਗ ਅਲੋਪ ਹੋ ਗਈ ਹੈ। ਕਿੱਸਾ ਸਾਹਿਤ ਦੀ ਸਿਰਜਣਾ ਲਗਭਗ ਹੁਣ ਬੰਦ ਹੋ ਗਈ ਹੈ। ਹੁਣ ਕਿੱਸੇ ਜਿਹੜੇ ਨੇ ਉਹ ਨਹੀਂ ਲਿਖੇ ਜਾਂਦੇ। ਡਾਕਟਰ ਜੀਤ ਸਿੰਘ ਸ਼ੀਤਲ ਕੀ ਲਿਖਦੇ ਨੇ? ਡਾਕਟਰ ਜੀਤ ਸਿੰਘ ਸ਼ੀਤਲ ਦਾ ਮਤ ਹੈ, ਬਸ ਫਿਰ ਚੌਮੁਖੀਏ ਦੀਵੇ ਦੀ ਲਾਟ ਬੁੱਝ ਗਈ। ਮਤਲਬ ਕਿ ਜਿਵੇਂ ਅਫਸੋਸ ਦੇ ਟਾਈਪ ਵਿੱਚ ਡਾਕਟਰ ਜੀਤ ਸਿੰਘ ਸ਼ੀਤਲ ਲਿਖਦੇ ਨੇ, ਬਸ ਫਿਰ ਚੌਮੁਖੀਏ ਦੀਵੇ ਦੀ ਲਾਟ ਬੁੱਝ ਗਈ ਅਤੇ ਪੰਜਾਬੀ ਕਿੱਸਾ ਸਾਹਿਤ ਵਿੱਚ ਹਨੇਰਾ ਛਾ ਗਿਆ। ਹਨੇਰਾ ਛਾ ਗਿਆ ਪੰਜਾਬੀ ਸਾਹਿਤ ਦੇ ਉੱਘੇ ਕਾਵ ਰੂਪਾਂ ਵਿੱਚੋਂ। ਸੂਫੀ ਸਾਹਿਤ ਤਾਂ 19ਵੀਂ ਸਦੀ ਵਿੱਚ ਹੀ ਦਮ ਤੋੜ ਗਿਆ ਸੀ, ਫਿਰ ਵਾਰ ਅਤੇ ਕਿੱਸਾ ਸਾਹਿਤ ਵੀ ਕੁਝ ਸਮੇਂ ਪਿੱਛੋਂ ਜੋ ਹੈ ਦਮ ਤੋੜ ਗਏ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹਨਾਂ ਕਾਵ ਰੂਪਾਂ ਦੀ ਪੰਜਾਬੀ ਸਾਹਿਤ ਵਿੱਚ ਇੱਕ ਸ਼ਾਨਦਾਰ ਪਰੰਪਰਾ ਹੈ ਅਤੇ ਇਹ ਕਾਵ ਰੂਪ ਪੰਜਾਬੀ ਸਾਹਿਤ ਦਾ ਸਰਮਾਇਆ ਹਨ। ਮਤਲਬ ਕਿ ਜੇਕਰ ਅਸੀਂ ਆਪਣੇ ਪੰਜਾਬੀ ਸਾਹਿਤ ਵਿੱਚੋਂ ਕਿੱਸੇ ਨੂੰ, ਵਾਰਾਂ ਨੂੰ ਅਤੇ ਸੂਫੀ ਲਿਟਰੇਚਰ ਨੂੰ ਕੱਢ ਦਈਏ ਨਾ, ਤਾਂ ਸਾਡਾ ਪੰਜਾਬੀ ਲਿਟਰੇਚਰ ਜੋ ਹੈ ਉਹ ਡਗਮਗਾ ਜਾਏਗਾ। ਮਤਲਬ ਕਿ ਇਹ ਥੰਬ ਨੇ ਇਹ ਸਾਰੇ ਜਿਹੜੀਆਂ ਧਾਰਾਵਾਂ ਨੇ ਨਾ, ਜਿਹੜੀਆਂ ਪ੍ਰਵਿਰਤੀਆਂ ਨੇ, ਇਹ ਸਾਰੀਆਂ ਥੰਮ ਨੇ ਸਾਡੇ ਪੰਜਾਬੀ ਲਿਟਰੇਚਰ ਦੀਆਂ। ਠੀਕ ਹੈ ਬੇਟਾ।
जिहड़े भी बच्चों के एक काम आएगा मैं अपने आप नूं वडभागी समझूंगी। चलो कि किसी बच्चे के काम आया। ओके बेटा, थैंक यू।